बिस्मिल्लाहिर्रहमानिर्रहीम, अस्सलाम वालेकुम। ते की हाल चाल है जी तुहाडे सब दा? उम्मीद करनी आ कि तुसी सब होवोगे खैरियत दे नाल। ते अज ही असी बना रहे हां चिकन पुलाओ, ते उहदे नाल असी बना रहे हां अंडे कोफ्ते। ते कोफ्तियां दी रेसिपी जिहड़ी है ओह मेरी अम्मी दी है, और इहदे च मैं तुहानू दिखावांगी कि मैं इहदे विच कीमें पहलां की चीज़ां शामिल कीतियां ने। लिहाजा हुण कोफ्ते बने हुए ने, पहलां रेसिपी बना लईए ते फिर नाल नाल ओह वी तुहानू दसदी जावांगी। तो हुण जी असी इहदे विच पा रहे हां दो मीडियम साइज दे प्याज। अज थोड़ी सारी मेरी रेसिपी ज़रा डिफरेंट होएगी क्योंकि मैं इहदे विच टमाटर नहीं पा रही, मैं इहदे विच पावांगी दही। टमाटर भी पैंदे ने, दही भी पैंदे ने, मगर मैं इहदे विच दही पा रही हां क्योंकि टमाटर जिहड़े अजकल आ रहे ना उहनां दा टेस्ट या तो बहुत ही ज़्यादा खट्टा लगता है ते या फिर सारा ही मिठा मिठा लगता है। तो अज बना के देखनी आ कि किस तरह के बनते ने साढ़े दही दे नाल कोफ्ते। ते हुण जी असी इहदे विच पावांगे लसुन ते अदरक का पेस्ट जो कि एक टेबल स्पून है। हाफ टी स्पून असी इहदे विच पाई है जी हल्दी। ते मैं अपने टेस्ट के मुताबिक इहदे विच पा रही हाँ हाफ टी स्पून रेड चिली पाउडर, और यह जी ये पा रही हाँ हाफ टी स्पून सॉल्ट का, और नमक मिर्च ये ध्यान न इस वास्ते भी पानी है कि पहले कोफ्तिया के मसाले के असी तमाम चीज़ा पाई हुई लिहाजा मिर्च जी है उन्नी रखना जिनी तुसी खाते हो, ज़्यादा स्पाइसी ना कर लेना जो खाया ही ना जाए। इत्थे असी पा रहे हैं एक टी स्पून सुका धनिया। मसाला जिन्ना ही अच्छा धनिया होएगा हांडी हमेशा उन्नी ही अच्छी बन रही। कोफ्ते असी फ्रीज किए हुए सन तो हुण असी इहदे विच रख रहे हैं। चलो जी हम साढ़े कोफ्ते जड़े ने वो इधर बन रहे ने, और अम्मी मेरे जड़े सन अल्लाह बख्शे उन्होंने वो की करते सन रुमाल दे नाल पकड़ के तो उन्हों अच्छी तरह हिला लेंदे सन, यानी कि चम्मच में नहीं सन फेरते होंगे तो उन जी उन्होंने पकड़ के तो हिला लेंदे सन। देखो मैं भी इन इस तरह करके हिला लिया भी चम्मच मैं हजे ये नहीं चलाया। इस स्टेज पर असी जी ये पा देंगे दही। मैं दो डोंगे वाले चम्मच पा रही हूँ ये दही दे। और अम्मी मेरे एक तरह होर भी बनाते होंगे सन कि कोफ्तिया पहला फ्राई कर लेंगे सन, तो मैं खैर इन्हों फ्राई नहीं किया तो पे हुए ने किस दिन फ्राई करके तुहानू वो भी बना के दिखावांगी। इधर असी बना रहे हैं जी चिकन पुलाओ। ये वास्ते एक प्याली मैं लई है ऑयल दी, और एक लिया जी असी प्याज मीडियम साइज़ का। हुण असी पुलाओ दे विच पा रहे हैं लसन अदरक का पेस्ट जो कि एक टेबल स्पून है, और डेढ़ गिलास मेरे को बड़े वाले स्टील के चावलों के ने। हाफ के जी असी ये पावांगे चिकन। अच्छी तरह की आ जाएगा तो फिर असी उन्ना पानी पावांगे जिन्ना सानू चोरदार चाहिए। हम
ਅਸੀਂ ਪਾ ਰਹੇ ਹਾਂ ਜੀ ਸਾਬਤ ਗਰਮ ਮਸਾਲਾ ਇਹ ਬਣ ਰਿਹਾ ਵੀ ਵਾਈਟ ਚਿਕਨ ਪਲਾਓ ਇਹਦੇ ਵਿੱਚ ਪਿਆਜ਼ ਨੂੰ ਬਰਾਊਨ ਨਹੀਂ ਕੀਤਾ ਜਾਂਦਾ ਹੁਣ ਅਸੀਂ ਇਹਦੇ 'ਚ ਪਾ ਰਹੇ ਹਾਂ ਜੀ ਚਿਕਨ ਚਿਕਨ ਨੂੰ ਅਸੀਂ ਅੱਛੀ ਤਰ੍ਹਾਂ ਭੁੰਨ ਲਵਾਂਗੇ ਦੇਖੋ ਜੀ ਕੋਫਤਿਆਂ ਦੇ ਵਿੱਚ ਘਿਓ ਜਿਹੜਾ ਵੇ ਉਹ ਕੋਫਤਿਆਂ ਦੇ ਮਸਾਲੇ ਨੇ ਛੋੜ ਦਿੱਤਾ ਅਤੇ ਹੁਣ ਅਸੀਂ ਇਹਦੇ 'ਚ ਕਰ ਰਹੇ ਹਾਂ ਪਾਣੀ ਸ਼ਾਮਿਲ ਬਿਸਮਿਲ੍ਲਾ ਰਹਿਮਾਨ ਰਹੀਮ ਜਿੰਨਾ ਪਾਣੀ ਮੈਨੂੰ ਚਾਹੀਦਾ ਵੇ ਉਹਨਾਂ ਦਾ ਪਾਵਾਂ ਥੋੜ੍ਹਾ ਸਾਰਾ ਹੋਰ ਪਾਵਾਂਗੀ ਥੋੜ੍ਹਾ ਪਾਣੀ ਅਸੀਂ ਇਹਦੇ ਵਿੱਚ ਹੋਰ ਸ਼ਾਮਿਲ ਕਰਾਂਗੇ ਅਸੀਂ ਹੁਣ ਇਹਨੂੰ ਪੱਕਣ ਦੇਵਾਂਗੇ ਫਿਰ ਉਸ ਤੋਂ ਬਾਅਦ ਸਬਜ਼ ਧਨੀਆ ਅਤੇ ਇੱਕ ਨਿੰਬੂ ਦਾ ਜੂਸ ਪਾਵਾਂਗੇ ਅਤੇ ਹਰੀ ਮਿਰਚਾਂ ਦੋ ਕੱਟ ਕੇ ਪਾ ਕੇ ਪੀਸਿਆ ਗਰਮ ਮਸਾਲਾ ਪਾ ਕੇ ਅੰਡੇ ਪਾ ਕੇ ਅਤੇ ਚੁੱਲ੍ਹਾ ਬੰਦ ਕਰ ਦਾਂਗੇ ਅਤੇ ਹੁਣ ਅਸੀਂ ਪਲਾਓ ਸ਼ਾਮਿਲ ਕਰ ਰਹੇ ਹਾਂ ਜੀ ਟਮਾਟਰ ਅਤੇ ਸਬਜ਼ ਮਿਰਚਾਂ ਮੈਂ ਇੱਥੇ ਤਿੰਨ ਟਮਾਟਰ ਇਸਤੇਮਾਲ ਕੀਤੇ ਨੇ ਕਿਉਂਕਿ ਟਮਾਟਰ ਜ਼ਰਾ ਛੋਟੇ ਸਾਈਜ਼ ਦੇ ਅਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨ ਕੇ ਅਤੇ ਫਿਰ ਪਾਵਾਂਗੇ ਚਾਵਲਾਂ ਦੇ ਹਿਸਾਬ ਨਾਲ ਇਹਦੇ ਵਿੱਚ ਪਾਣੀ ਅਤੇ ਫਿਲਹਾਲ ਮੈਂ ਇੱਕ ਚਮਚ ਨਮਕ ਦਾ ਇਹਦੇ ਵਿੱਚ ਪਾ ਰਹੀ ਹਾਂ ਅਤੇ ਜੀ ਹੁਣ ਅਸੀਂ ਇਹਦੇ ਵਿੱਚ ਪਾਉਣ ਲੱਗੇ ਹਾਂ ਪਾਣੀ ਡੇਢ ਗਿਲਾਸ ਚਾਵਲ ਨੇ ਔਰ ਚਾਵਲ ਮਤਲਬ ਬਹੁਤ ਅੱਛੇ ਵਾਲੇ ਨੇ ਔਰ ਉਹਨਾਂ ਨੂੰ ਮੈਂ ਅੱਧਾ ਘੰਟਾ ਪਹਿਲਾਂ ਹੀ ਭਿਗੋ ਦਿੱਤਾ ਸੀ ਕਿਉਂਕਿ ਅੱਧਾ ਘੰਟਾ ਪਹਿਲਾਂ ਹੀ ਭਿਗੋਏ ਜਾਂਦੇ ਨੇ ਅਤੇ ਪਾਣੀ ਥੋੜ੍ਹਾ ਥੋੜ੍ਹਾ ਜ਼ਿਆਦਾ ਪਾਵਾਂਗੀ ਕਿਉਂਕਿ ਚਿਕਨ ਦੀਆਂ ਬੋਟੀਆਂ ਬੜੀਆਂ ਨੇ ਇਹ ਜ਼ਰਾ ਅੱਛੀ ਤਰ੍ਹਾਂ ਗਲ ਵੀ ਜਾਣ ਔਰ ਇਹਦੀ ਯਖਨੀ ਵੀ ਨਿਕਲ ਆਏ ਅਤੇ ਇੱਕ ਡੱਬੀ ਜਿਹੜੀ ਹੈ ਮੈਂ ਕਨੋਰ ਚਿਕਨ ਕਿਊਬ ਦੀ ਇਹਦੇ ਵਿੱਚ ਪਾ ਰਹੀ ਹਾਂ ਠੀਕ ਹੈ ਜੀ ਮੈਂ ਤੁਹਾਨੂੰ ਇਹ ਦਿਖਾ ਵੀ ਦਿੰਦੀ ਹਾਂ ਮੈਂ ਚਾਵਲਾਂ ਦੇ ਵਿੱਚ ਇਹ ਵਾਲਾ ਕਨੋਰ ਯੂਜ਼ ਕਰਨੀ ਆ ਜਿਹੜੇ ਰਾਈਸ ਵਾਲਾ ਕਨੋਰ ਹੈ ਇਹਨਾਂ ਦਾ ਉਹ ਪਾਓ ਅਤੇ ਅਜੀਬ ਜਿਹਾ ਟੇਸਟ ਆਉਂਦਾ ਲਿਹਾਜ਼ਾ ਮੈਂ ਇਹ ਵਾਲਾ ਪਾਉਂਦੀ ਹਾਂ ਜਿਹਦੇ ਉੱਪਰ ਇਹ ਚਿਕਨ ਬਣਿਆ ਹੁੰਦਾ ਇਹ ਰਾਈਸ ਵਾਲਾ ਮੈਂ ਨਹੀਂ ਪਾਉਂਦੀ ਦੂਸਰਾ ਪਾਉਂਦੀ ਹਾਂ ਜਿਹੜਾ ਕਿ ਇਹਨਾਂ ਦਾ ਸਬਜ਼ੀ 'ਚ ਵੀ ਇਸਤੇਮਾਲ ਹੁੰਦਾ ਅਤੇ ਤੁਸੀਂ ਵੀ ਜਦੋਂ ਵੀ ਬਣਾਓ ਅਤੇ ਇਹਦੇ ਨਾਲ ਹੀ ਬਣਾਉਣਾ ਕਿਉਂਕਿ ਸਾਨੂੰ ਤਾਂ ਕਨੋਰ ਦਾ ਐਸਾ ਹੁਣ ਚਸਕਾ ਲੱਗ ਚੁੱਕਿਆ ਹੈ ਕਿ ਇਹਦੇ ਤੋਂ ਬਗੈਰ ਚਾਵਲ ਚੰਗੇ ਹੀ ਨਹੀਂ ਲੱਗਦੇ ਮਗਰ ਯਾਦ ਹੈ ਕਿ ਅੰਮੀ ਚਾਵਲ ਬਣਾਉਂਦੇ ਸਨ ਯਖਨੀ ਵਾਲਾ ਪਲਾਓ ਔਰ ਉਦੋਂ ਤਾਂ ਕੋਈ ਕਨੋਰ ਵਗੈਰਾ ਨਹੀਂ ਸਨ ਹੁੰਦੇ ਔਰ ਬਹੁਤ ਹੀ ਮਜ਼ੇ ਦੇ ਬਣਦੇ ਸਨ ਅਤੇ ਮੈਂ ਕਦੀ ਵੈਸੇ ਉਹ ਵੀ ਟਰਾਈ ਕਰਨੀ ਹੁੰਦੀ ਹਾਂ ਬਣਾਉਂਦੀ ਹੁੰਦੀ ਹਾਂ ਮਗਰ ਅਕਸਰ ਅਮੂਮਨ ਮੇਰੇ ਘਰ 'ਚ ਜ਼ਿਆਦਾ ਕਨੋਰ ਵਾਲੇ ਹੀ ਬਣਦੇ ਨੇ ਅਤੇ ਇੱਕ ਗੱਲ ਹੋਰ ਕਰਦੀ ਚੱਲਾਂਗੀ ਮੈਂ ਪਰਸੋਂ ਵੀਡੀਓ ਚੜ੍ਹਾਈ ਔਰ ਅਤੇ ਪਰਸੋਂ ਮੈਂ ਵੀਡੀਓ ਜੀ ਚੜ੍ਹਾਈ ਔਰ ਸੈਟਰਡੇ ਨੂੰ ਔਰ ਮੈਂ ਬੜੀ ਅਪਸੈਟ ਹੋਈ ਕਿ ਉਹਦੇ ਉੱਪਰ ਕਮੈਂਟਸ ਨਹੀਂ ਸਨ ਆ ਰਹੇ ਵਿਊਜ਼ ਵੀ ਇੰਨੇ ਕੋਈ ਨਹੀਂ ਸਨ ਕਿਉਂਕਿ ਮੈਨੂੰ ਨਹੀਂ ਪਤਾ ਇਹਦਾ ਕਿ ਕਮੈਂਟਸ ਕਿੱਥੋਂ ਕਰੀਦੇ ਨੇ ਔਨ ਔਰ ਕਿੱਥੋਂ ਹੁੰਦੇ ਨੇ ਔਫ ਮੈਂ ਪਰੇਸ਼ਾਨ ਹੋ ਕੇ ਉਹਨੂੰ ਚੈਕਿੰਗ ਕਰਦੀ ਰਹੀ ਨਹੀਂ ਹੋ ਸਕਿਆ ਖੈਰ ਇੱਕ ਮੇਰੀ ਅਜ਼ੀਜ਼ਾ ਹੈ ਬੱਚੀ ਹੈ ਬੜੀ ਹੀ ਅੱਛੀ ਅਤੇ ਉਹਨੇ ਇਹਨੂੰ ਫਿਰ ਜਿਹੜਾ ਵੀ ਉਹ ਠੀਕ ਕੀਤੇ ਇਹਦੇ ਕਮੈਂਟਸ ਮੈਨੂੰ ਕਹਿੰਦੀ ਆਪੀ ਆਪਣੇ ਇਸੇ ਔਫ ਕੀਆ ਵਾ ਥਾ ਮਗਰ ਮੈਂ ਬੜੀ ਹੈਰਾਨ ਹੋਈ ਹਾਂ ਕਿ ਦੋ ਦਿਨ 'ਚ ਉਹਦੇ ਉੱਪਰ ਵਿਊਜ਼ ਆਏ ਨੇ ਫੋਰ ਪਤਾ ਨਹੀਂ 73 ਹੈ ਕਿ 72 ਹੈ ਮੈਂ ਕੱਲ੍ਹ ਹਿਨਾ ਨੂੰ ਕਿਹਾ ਅਤੇ ਹਿਨਾ ਨੇ ਮੈਨੂੰ ਕਿਹਾ ਕਿ ਵੀਕਐਂਡ 'ਤੇ ਵੀਡੀਓ ਜਿਹੜੀ ਹੈ ਨਾ ਅਪਲੋਡ ਨਾ ਕਰਿਆ ਕਰ ਕਿਉਂਕਿ ਲੋਕ ਬਿਜ਼ੀ ਹੁੰਦੇ ਨੇ ਮਗਰ ਮੈਂ ਤਾਂ ਅਕਸਰ ਲਗਾ ਦਿੰਦੀ ਹਾਂ ਕਦੀ ਵੀ ਇਸ ਤਰ੍ਹਾਂ ਨਹੀਂ ਹੋਇਆ ਅਤੇ ਅਗਰ ਤੁਸੀਂ ਮਤਲਬ ਨਹੀਂ ਵਿਊਜ਼ ਉਹਦੇ 'ਤੇ ਦੇਣਾ ਚਾਹ ਰਹੀ ਹੈ ਨਹੀਂ ਤਾਂ ਠੀਕ ਹੈ ਫਿਰ ਇਹਨੂੰ ਅਸੀਂ ਖਤਮ ਹੀ ਕਰ ਦਈਏ ਮਤਲਬ ਮੈਨੂੰ ਬਹੁਤ ਹੀ ਉਹ ਟੈਨਸ਼ਨ ਹੋਈ ਕਿ ਹੈ ਲੋਕ ਇਹਨੂੰ ਦੇਖ ਨਹੀਂ ਰਹੇ ਇਹਨੂੰ ਵਾਚ ਨਹੀਂ ਕਰ ਰਹੇ ਵਿਊਜ਼ ਨਹੀਂ ਆ ਰਹੇ ਹਾਲਾਂਕਿ ਇੰਨੇ ਵਿਊਜ਼ ਤਾਂ ਮੇਰੇ ਕੋਈ 15-20 ਮਿੰਟ 'ਚ ਹੀ ਹੋ ਜਾਂਦੇ ਹੁੰਦੇ ਨੇ ਬਹਰਹਾਲ ਜੀ ਅਸੀਂ ਬੜੀ ਮੁਹੱਬਤ ਨਾਲ ਤੁਹਾਡੇ ਵਾਸਤੇ ਵੀਡੀਓ ਬਣਾਈ ਦੀਏ ਔਰ ਉਹਨੂੰ ਦੇਖਿਆ ਕਰੋ ਉਹਨੂੰ ਵਾਚ ਕਰਿਆ ਕਰੋ ਸ਼ੇਅਰ ਵੀ ਕਰਿਆ ਕਰੋ ਸਬਸਕ੍ਰਾਈਬ ਵੀ ਕਰਵਾਇਆ ਕਰੋ ਔਰ ਆਪਣੇ ਫਰੈਂਡਸ ਨੂੰ ਵੀ ਦੱਸਿਆ ਕਰੋ ਅਗਰ ਤੁਹਾਨੂੰ ਮੇਰੀ ਗੱਲਾਂ ਇੰਨੀਆਂ ਅੱਛੀਆਂ ਲੱਗਦੀਆਂ ਨੇ ਤਾਂ ਫਿਰ ਦੂਸਰਿਆਂ ਨੂੰ ਵੀ ਦੱਸਿਆ ਕਰੋ ਨਾ ਤਾਂ ਕਿ ਉਹ ਵੀ ਮੇਰੀਆਂ ਗੱਲਾਂ ਸੁਣ ਸਕਣ ਹੋ ਸਕਦਾ ਮੇਰੀ ਗੱਲਾਂ ਤੋਂ ਕਿਸੇ ਨੂੰ ਕੁਛ ਹਾਸਲ ਵੀ ਹੋਏ ਠੀਕ ਹੈ ਜੀ ਅਤੇ ਅੱਲਾ ਮੀਆਂ ਤੁਹਾਨੂੰ ਸਭ ਨੂੰ ਖੁਸ਼ ਰੱਖੇ ਅਤੇ ਉੱਧਰ ਕੋਫਤੇ ਰੈਡੀ ਹੋ ਰਹੇ ਨੇ ਸਾਡੇ ਅਤੇ ਇੱਧਰ ਸਾਡਾ ਚਿਕਨ ਪਲਾਓ ਬਣ ਰਿਹਾ ਅਤੇ ਹੁਣੇ ਰੈਡੀ ਹੁੰਦੇ ਨੇ ਅਤੇ ਫਿਰ ਮਿਲਣੀ ਆ ਤੁਹਾਨੂੰ ਅਤੇ ਹੁਣ ਜੀ ਅਸੀਂ ਪਾ ਰਹੇ ਹਾਂ ਕੋਫਤਿਆਂ ਦੇ ਵਿੱਚ ਇੱਕ ਲੈਮਨ ਲਿਆ ਸੀ ਉਹਦਾ ਜੂਸ ਕੱਢਿਆ ਵੇ
ਇਹ ਵੈਸੇ ਮੇਰੀ ਅੰਮੀ ਨਹੀਂ ਸਨ ਪਾਉਂਦੇ ਹੁੰਦੇ, ਮੈਂ ਪਾਉਂਦੀ ਹੁੰਦੀ ਹਾਂ। ਮੇਰੀ ਇੰਗਲੈਂਡ 'ਚ ਹੁੰਦੇ ਸਨ ਖਾਲਾਜ਼ਾਦ ਭੈਣ, ਅੱਲਾ ਮੀਆਂ ਜਨਤ ਬਖਸ਼ੇ ਉਹਨਾਂ ਨੂੰ, ਉਹਨਾਂ ਨੇ ਇਹ ਟਿਪ ਦਿੱਤੀ ਸੀ ਕਿ ਚਿਕਨ ਸ਼ੋਰਬੇ ਵਾਲਾ ਬਣਾਓ ਤੁਸੀਂ, ਅਤੇ ਉਹਦੇ ਵਿੱਚ ਨਿੰਬੂ ਦਾ ਜੂਸ ਜਿਹੜਾ ਵੇ ਨਾ ਉਹ ਵਿੱਚ ਜ਼ਰੂਰ ਪਾਓ, ਬਹੁਤ ਹੀ ਮਜ਼ੇ ਦਾ ਬਣਦਾ ਵੇ। ਔਰ ਉਸ ਤੋਂ ਬਾਅਦ ਜੀ ਮੈਂ ਵੀ ਔਰ ਹੋਰ ਬਾਕੀ ਸਭ ਨੇ ਵੀ ਜਿਹੜਾ ਸੀ ਨਾ ਉਹ ਇਹਦੇ ਵਿੱਚ ਚਿਕਨ ਹੋਵੇ ਸ਼ੋਰਬੇ ਵਾਲਾ ਜਾਂ ਕੋਫਤੇ ਮੈਂ ਬਣਾਵਾਂ ਤਾਂ ਮੈਂ ਇਹਦੇ ਵਿੱਚ ਜ਼ਰੂਰ ਪਾਉਂਦੀ ਹੁੰਦੀ ਹਾਂ ਨਿੰਬੂ ਦਾ ਜੂਸ। ਅਤੇ ਅੱਲਾ ਮੀਆਂ ਮੇਰੀ ਬਾਜੀ ਨੂੰ ਸਾਸਾ ਜਨਤਾ ਨਸੀਬ ਕਰੇ। ਔਰ ਬਹੁਤ ਹੀ ਪਿਆਰ ਕਰਨ ਵਾਲੇ ਸਨ, ਦੁਨੀਆਂ ਤੋਂ ਚਲੇ ਗਏ ਨੇ, ਅੱਲਾ ਪਾਕ ਉਹਨਾਂ ਦੇ ਦਰਜਾਤ ਬੁਲੰਦ ਫਰਮਾਏ। ਅਤੇ ਉਹਨਾਂ ਨੇ ਇਹ ਟਿਪ ਦਿੱਤੀ ਸੀ ਕਿ ਜਦੋਂ ਵੀ ਚਿਕਨ ਸ਼ੋਰਬੇ ਵਾਲਾ ਬਣਾਓ ਨਾ ਤਾਂ ਉਹਦੇ ਵਿੱਚ ਨਿੰਬੂ ਦਾ ਜੂਸ ਪਾ ਲਿਆ ਕਰੋ। ਅਤੇ ਹੁਣ ਜੀ ਅਸੀਂ ਇਹਦੇ ਵਿੱਚ ਪਾ ਰਹੇ ਹਾਂ ਥੋੜ੍ਹਾ ਥੋੜ੍ਹਾ ਧਨੀਆ ਪਿਆ ਸੀ ਉਹ ਵੀ, ਅਤੇ ਸਬਜ਼ ਮਿਰਚ ਵੀ, ਅਤੇ ਨਾਲ ਹੀ ਅਸੀਂ ਇਹਦੇ 'ਤੇ ਪਾ ਦੇਵਾਂਗੇ ਪਿਸਿਆ ਹੋਇਆ ਗਰਮ ਮਸਾਲਾ। ਇਹ ਤਿਆਰ ਹੋ ਗਏ ਜੀ ਕੋਫਤੇ, ਮੇਰੀ ਅੰਮੀ ਘਰ ਦੇ ਕੋਫਤੇ ਇਸੇ ਤਰ੍ਹਾਂ ਬਣਾਉਂਦੇ ਸਨ। ਅਤੇ ਬਾਕੀ ਮੈਂ ਤੁਹਾਨੂੰ ਨਾਲ ਦੱਸਾਂਗੀ ਕਿ ਕੋਫਤਿਆਂ ਦਾ ਜਿਹੜਾ ਮਿਕਸਚਰ ਵੇ ਉਹਦੇ 'ਚ ਮੈਂ ਕੀ ਪਾਇਆ ਸੀ। ਮੇਰੇ ਕੋਲ 2.5 ਕਿਲੋ ਕੀਮਾ ਸੀ, ਉਹਦੇ 'ਚ ਇੱਕ ਪਾਓ ਮੈਂ ਚਨੇ ਲਏ ਭੁਨੇ ਹੋਏ ਔਰ ਉਹਨਾਂ ਨੂੰ ਮੈਂ ਥੋੜ੍ਹਾ ਸਾਰਾ ਭੁੰਨ ਲਿਆ ਸੀ। ਸੋਰੀ ਕਿ ਮੈਂ ਉਹਦੀ ਵੀਡੀਓ ਨਹੀਂ ਬਣਾ ਸਕੀ। ਉਹਨੂੰ ਮੈਂ ਭੁੰਨ ਕੇ ਅਤੇ ਫਿਰ ਉਹਨੂੰ ਮੈਂ ਦੌਰੀ ਡੰਡੇ 'ਚ ਕੁੱਟ ਕੇ ਪੀਸ ਕੇ ਛਾਣ ਲਿਆ। 2.5 ਕਿਲੋ ਕੀਮੇ 'ਚ ਇੱਕ ਪਾਓ ਭੁੰਨੇ ਚਨੇ ਬਗੈਰ ਛਿਲਕਿਆਂ ਦੇ ਪੀਸ ਕੇ ਅਸੀਂ ਉਹ ਸ਼ਾਮਿਲ ਕੀਤੇ। ਮੇਰੇ ਕੋਲ ਸੀ ਜੀ 4 ਟੇਬਲ ਸਪੂਨ ਖਸ਼ਖਾਸ਼। ਖਸ਼ਖਾਸ਼ ਤੁਸੀਂ ਜਦੋਂ ਵੀ ਭਿਗੋਵੋ ਉਹਨੂੰ ਪਹਿਲਾਂ ਬਹੁਤ ਅੱਛੇ ਤਰ੍ਹਾਂ ਧੋ ਲੈਣਾ ਕਿਉਂਕਿ ਉਹਦੇ 'ਚ ਮਿੱਟੀ ਹੁੰਦੀ ਹੈ ਬਹੁਤ ਜ਼ਿਆਦਾ। ਭਿਉਂ ਉਹਨੂੰ ਤੁਸੀਂ ਧੋ ਕੇ ਉਹਨੂੰ ਕਮ ਅਜ਼ ਕਮ ਤੁਸੀਂ 1-2 ਘੰਟੇ ਵਾਸਤੇ ਭਿਗੋ ਦੇਣਾ। ਅਗਰ ਰਾਤ ਨੂੰ ਭਿਗੋ ਦਿਓ ਤਾਂ ਕਿਆ ਹੀ ਬਾਤ ਹੈ। ਉਸ ਤੋਂ ਬਾਅਦ ਅਸੀਂ ਉਹਨੂੰ ਚੰਗੀ ਤਰ੍ਹਾਂ ਪੀਸ ਲਿਆ। ਪੀਸ ਕੇ ਅਸੀਂ ਖਸ਼ਖਾਸ਼ ਵੀ ਪਾਈ, 5 ਪਾਏ ਇਹਦੇ ਵਿੱਚ ਅਸੀਂ ਅੰਡੇ, ਔਰ ਮੈਂ ਇਹਦੇ 'ਚ ਪਾਇਆ ਜੀ ਪਿਆਜ਼ ਸੀ ਤਕਰੀਬਨ 2.5 ਕਿਲੋ ਕੀਮੇ ਦੇ ਵਿੱਚ, 3 ਪਾਓ ਪਿਆਜ਼ ਸੀ, 10 ਹਰੀਆਂ ਮਿਰਚਾਂ ਸਨ, ਔਰ ਅਦਰਕ ਜਿਹੜੀ ਹੈ ਨਾ ਉਹ ਤਕਰੀਬਨ ਹੋਏਗੀ ਮੇਰੇ ਕੋਲ ਕੋਈ 2 ਟੇਬਲ ਸਪੂਨ ਭਰ ਕੇ। ਉਹ ਸਬਜ਼ ਲਸਣ ਸੀ ਜੋ ਕਿ ਮੇਰੇ ਕੋਲ ਹੈ ਸੀ, ਤੁਸੀਂ ਅੰਦਾਜ਼ਨ ਮੈਂ ਦੱਸ ਰਹੀ ਹਾਂ 4 ਟੇਬਲ ਸਪੂਨ। ਅਸੀਂ ਉਹ ਵੀ ਸ਼ਾਮਿਲ ਕੀਤਾ, ਪਿਸਿਆ ਗਰਮ ਮਸਾਲਾ ਵੀ, ਕਾਲੀਆਂ ਮਿਰਚਾਂ ਵੀ, ਨਮਕ, ਮਿਰਚ, ਹਲਦੀ, ਸੁੱਕਾ ਧਨੀਆ। ਇਹ ਉਹ ਚੀਜ਼ਾਂ ਨੇ ਜੋ ਕਿ ਤੁਸੀਂ ਆਪਣੀ ਜ਼ਰੂਰਤ ਦੇ ਮੁਤਾਬਿਕ ਇਹਦੇ ਸ਼ਾਮਿਲ ਕਰ ਸਕਦੇ ਹੋ। ਬਾਕੀ ਜਿਹੜੀਆਂ ਚੀਜ਼ਾਂ ਮੈਂ ਦੱਸੀਆਂ ਨੇ ਕਿ ਅੰਡੇ 5 ਸਨ, ਮਗਰ ਅੰਡੇ ਪਹਿਲਾਂ 3 ਪਾ ਕੇ ਦੇਖ ਲੈਣਾ, ਅਗਰ ਤੁਹਾਨੂੰ ਲੱਗੇ ਕੀਮਾ ਸਖਤ ਹੋਵੇ ਤਾਂ ਫਿਰ ਤੁਸੀਂ 2 ਅੰਡੇ ਉਹਦੇ ਵਿੱਚ ਐਡ ਕਰ ਲੈਣਾ। ਫਿਰ ਜੀ ਮੈਂ ਉਹਦੇ ਬਣਾਏ ਕੋਫਤੇ, ਅਤੇ ਕੋਫਤੇ ਬਣਾ ਕੇ ਅਸੀਂ ਕਰ ਲਏ ਫ੍ਰੀਜ਼। ਇੱਧਰ ਜੀ ਚਾਵਲਾਂ ਵਾਸਤੇ ਉਹਦਾ ਪਾਣੀ ਜਿਹੜਾ ਵੀ ਉਹ ਬਹੁਤ ਅੱਛੀ ਤਰ੍ਹਾਂ ਬੋਇਲ ਹੋ ਗਿਆ, ਯਾਨੀ ਕਿ ਉਹਦੀ ਯਖਨੀ ਨਿਕਲ ਆਈ ਹੈ। ਹੁਣ ਅਸੀਂ ਇਹਦੇ 'ਚ ਪਾ ਰਹੇ ਹਾਂ ਚਾਵਲ। ਤੁਸੀਂ ਜਦੋਂ ਕਨੋਰ ਪਾਉਣਾ ਹੋਏ ਕਿਸੇ ਵੀ ਚੀਜ਼ 'ਚ ਤਾਂ ਨਮਕ ਦੀ ਕੁਆਂਟਿਟੀ ਜਿਹੜੀ ਹੈ ਉਹਨੂੰ ਪਹਿਲਾਂ ਥੋੜ੍ਹਾ ਘੱਟ ਹੀ ਰੱਖਿਆ ਕਰੋ, ਚੱਕ ਕੇ ਬਾਅਦ 'ਚ ਫਿਰ ਹੋਰ ਵੀ ਪੈ ਸਕਦਾ ਵਾ। ਅਤੇ ਥੋੜ੍ਹੀ ਸਾਰੀ ਜੀ ਮੈਂ ਪਾ ਰਹੀ ਹਾਂ ਕਸੂਰੀ ਮੇਥੀ, ਆਪਸ਼ਨ ਵਾਲੇ ਅਗਰ ਤੁਹਾਨੂੰ ਪਸੰਦ ਹੋਏ ਤਾਂ ਜ਼ਰੂਰ ਪਾਉਣਾ, ਨਾ ਹੋਏ ਤਾਂ ਬਿਲਕੁਲ ਨਾ ਪਾਉਣਾ। ਫਿਰ ਇਹ ਨਾ ਕਹਿਣਾ ਬਾਜੀ ਨੇ ਪਾਈ ਸੀ ਅਤੇ ਅਸੀਂ ਤਾਂ ਪਾ ਲਈ, ਠੀਕ ਹੈ, ਕਿਉਂਕਿ ਬਾਜੀ ਨੇ ਤਾਂ ਖੁਦ ਹੀ ਖਾਣਾ ਵੇ। ਅਤੇ ਹੁਣ ਜੀ ਅਸੀਂ ਚਾਵਲਾਂ ਨੂੰ ਲਗਾਉਣ ਲੱਗੇ ਹਾਂ ਦਮ। ਮੈਂ ਪੀਸਿਆ ਗਰਮ ਮਸਾਲਾ ਇਹਦੇ 'ਤੇ ਪਾ ਰਹੀ ਹਾਂ, ਅਤੇ 2 ਹਰੀਆਂ ਮਿਰਚਾਂ ਮੈਂ ਲੰਬਾਈ 'ਚ ਕੱਟ ਕੇ ਅਤੇ ਦਮ 'ਤੇ ਪਾ ਦਿੱਤੀਆਂ ਨੇ ਕਿਉਂਕਿ ਇਹਦੀ ਖੁਸ਼ਬੂ ਬਹੁਤ ਹੀ ਅੱਛੀ ਹੀ ਲੱਗਦੀ ਹੈ। ਅਤੇ ਅੱਜ ਵੀਡੀਓ ਚੁੰਕਿ ਹੋ ਚੁੱਕੀ ਹੈ ਲੰਬੀ ਸਾਡੀ, ਅਤੇ ਇਹਦੇ ਨਾਲ ਹੀ ਮੈਂ ਤੁਹਾਡੇ ਸਭ ਕੋਲ ਚਾਹਵਾਂਗੀ ਇਜਾਜ਼ਤ, ਅਤੇ ਇਨਸ਼ਾਅੱਲਾ ਫਿਰ ਮਿਲਾਂਗੀ ਕਿਸੇ ਹੋਰ ਰੈਸਿਪੀ ਅਤੇ ਕਿਸੇ ਹੋਰ ਵੀਲੌਗ ਦੇ ਨਾਲ। ਬਾਕੀ ਤੁਹਾਡੇ ਸਭ ਦੇ ਪਿਆਰ ਦਾ ਬਹੁਤ ਬਹੁਤ ਸ਼ੁਕਰੀਆ ਕਿ ਜਿਹੜੇ ਮੇਰੇ ਵਾਸਤੇ ਦੁਆਵਾਂ ਵੀ ਕਰਦੇ ਨੇ ਔਰ ਮੈਨੂੰ ਬਹੁਤ ਸਾਰਾ ਪਿਆਰ ਵੀ ਦਿੰਦੇ ਨੇ। ਅਤੇ ਮੇਰੇ ਵੱਲੋਂ ਵੀ ਤੁਹਾਡੇ ਸਭ ਵਾਸਤੇ ਬਹੁਤ ਸਾਰੀਆਂ ਦੁਆਵਾਂ ਵੀ ਨੇ ਅਤੇ ਬਹੁਤ ਸਾਰਾ ਪਿਆਰ ਵੀ ਹੈ। ਖੁਸ਼ ਰਹੋ, ਆਬਾਦ ਰਹੋ, ਅੱਲਾਹ ਹਾਫਿਜ਼।